कौन? वही मैं बाबा यूसुफ। बाबा जी आ जाओ, बिस्मिल्लाह लग जाओ। अस्सलामुअलैकुम बाबी। वालेकुम सलाम बाबा जी, खैरियत? बाबी की हाल है? ठीक ठाक, तुसी सुनाओ बाबा जी, सब ठीक ठाक? शुक्र अल्लाह दा, कल्ले कल्ले प्रैक्टिसां कर रहे। हाँ बाबा जी। बो जी मैं बड़े दिनों तो तुहानू गल करना चाहुंदा सी कि मेरा गिटार नू बड़े दिल करदा पिया, ड्रम तो दिल भर गया मेरा। अच्छा, तो मैं कहा कि बो आपको गिटार सिखा, मैनू गिटार सिखा दो, तुहाडी मेहरबानी होएगी। सीख लो भाजी, लेकिन इहदा इक प्रोसीजर हैगा, इहनू सिगर धोना पैंदा, तुहानू पता है गंडा बनाना पैंदा। अच्छा अच्छा अच्छा, ते उहदा इक पूरा प्रोसेस हैगा, देख लो। गंडा लाजमी बनना? हाँ गंडा लाजमी बनना। तो फिर मैं गंडा लै आवां, मैनू हुण ही गिरद कर दो। जिस तरह लै आओ, हुणी लै आओ, हुणी हो जाएगा। चलो मैं गंडा लै के आ जाओ। लो बो जी गंडे दा तुसीं कहा, मैनू तो खुशी हो गई है, गंडा गंडा बनो तुसीं मेरे। सही, तो मैनू अज तो सबक शुरू कराओ मेरे। ठीक हो गया, लै आओ गंडा। हाँ गंडा तो मैं लै आया। लो ठीक, लो जी बिस्मिल्लाह करिए, फिर बनिए तो तेजी ना गया, मैं क्या मौका हो गया, इसलिए गंडा बना लवां। तो शगिर्दी की खुशी च मैं सारा कुछ नाल लाया। देखो मैं नींबू भी लाया, अदरक भी लाया, हरिया मिर्चा भी लाया। सुभान अल्लाह, क्या कहने दे रहे हो। गंडा पहला खान साहब देखे जो ताई आले काम करता है। गंडा नहीं है, मोली आला गंडा है। चाह तो मैं लाजमी पीवांगा। ਲੈ ਵੀ ਮੈਂ ਤੈਨੂੰ ਫਿਰ ਦੱਸਣ ਲੱਗਾ ਜੀ, ਇਹਦੀਆਂ ਚਾਰ ਤਾਰਾਂ। ਵਾਹ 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 ਵਾਹ, ਠੀਕ ਹੈ। ਇਹ ਸਭ ਤੋਂ ਪਹਿਲੀ ਤਾਰ ਹੈ, ਇਹ ਕਰੰਟ ਵਾਲੀ ਹੁੰਦੀ। ਸਭ ਤੋਂ ਪਹਿਲੀ ਤਾਰ ਹੈ, ਇਹ ਕਰੰਟ ਵਾਲੀ ਹੁੰਦੀ। ਉਹ ਕੀ ਹੈ, ਤੇਰੇ ਟੱਬਰ ਨੂੰ ਕਰੰਟ ਪੈ ਗਿਆ ਤੂੰ? ਨਹੀਂ ਨਹੀਂ, ਮੈਨੂੰ ਕਰੰਟ ਤਾਰ ਜੋ ਹੋ ਗਈ ਹੈ, ਮੈਂ ਤਾਰ ਦਾ ਇਹ ਵਜਾਣ ਵਾਲੀਆਂ ਤਾਰਾਂ। ਅੱਛਾ ਅੱਛਾ, ਗਿਟਾਰ ਹੈ ਉਹ, ਦੂਸਰੀਆਂ ਤਾਰਾਂ ਨਹੀਂ। ਉਹ ਮੇਰੇ ਜ਼ਿਹਨ 'ਚ ਕੁਛ ਹੋਰ ਆ ਰਿਹਾ। ਇਹ ਦੂਸਰੀ ਤਾਰ? ਅੱਛਾ ਅੱਛਾ ਪੁੱਤ, ਮੈਂ ਫਿਰ ਹੁਣ ਚਾਹ ਪੀ ਲਵਾਂ, ਤੇ ਤੂੰ ਦੱਸ ਇਹਨਾਂ ਦਾ ਤਾਰਾਂ ਦਾ ਕੀ ਸਿਸਟਮ ਹੈ ਪਹਿਲਾਂ? ਮੈਂ ਤੁਹਾਨੂੰ ਦੱਸਣਾ ਉਸਤਾਦ ਜੀ, ਇਹ ਦੂਸਰੀ ਤਾਰ ਹੈ, ਲਾਜ਼ਮੀ ਗਰਮ ਹੋਣੀ। ਓ ਨੋ, ਉਹ ਤੇਰਾ ਹੱਥ ਸੜ ਗਿਆ ਇਹਦੇ ਨਾਲ। ਉਸਤਾਦ ਜੀ ਤੀਸਰੀ ਤਾਰ ਜਿਹੜੀ ਹੈ ਨਾ, ਲਾਜ਼ਮੀ ਠੰਡੀ ਹੋਣੀ। ਤੁਹਾਨੂੰ ਨਮੂਨੀਆ ਹੋ ਗਿਆ ਇਹਦੇ ਨਾਲ? ਨਹੀਂ ਗਾ। ਤੇ ਚੌਥੀ ਤਾਰ ਦਾ ਤੁਸੀਂ ਮੈਨੂੰ ਦੱਸ ਦਿਓ। ਚੌਥੀ ਤਾਰ ਦਾ ਮੈਂ ਹੀ ਤੈਨੂੰ ਦੱਸਾਂਗਾ। ਪੁੱਤ ਜਦੋਂ ਅਚਾਨਕ ਨਾਲਾ ਟੁੱਟ ਜਾਏ, ਨਾਲੇ ਦੀ ਜਗ੍ਹਾ ਤੇ ਫੌਰਨ ਇਹਨੂੰ ਘੁੱਟ ਕੇ ਬੰਨੀ ਦੱਸ। ਸਾਜੀ ਬਖੋਲੀਆਂ ਛੱਡੋ, ਤੁਸੀਂ ਮੈਨੂੰ ਉਹਨਾਂ ਸਬਕ ਦਿਓ, ਸਬਕ ਸੁਣਾਓ ਮੈਨੂੰ। ਲਓ ਜੀ ਇਹ ਭਾਜੀ ਸਾਡਾ ਸਭ ਤੋਂ ਪਹਿਲਾ ਸਬਕ ਹੈ। ਕਿਹੜਾ ਜੀ? ਜਿਹੜਾ ਮੈਂ ਅੱਜ ਤੱਕ ਕਿਸੇ ਨੇ ਦੱਸਿਆ, ਤੇ ਨਾ ਮੈਂ ਦੱਸਣਾ ਤੇਰੇ ਬਾਅਦ। ਮੈਨੂੰ ਇਹੀ ਲੱਗ ਰਿਹਾ ਤੂੰ ਮੈਨੂੰ ਪਾਗਲ ਕਰਕੇ ਜਾਏਗਾ। ਇਹ ਪਹਿਲਾ ਸਬਕ ਜੀ। ਉਸਤਾਦ ਜੀ ਸਬਕ ਤੇ ਛੱਡੋ, ਹੁੰਦੇ ਹੀ ਰਹਿਣਗੇ। ਤੁਹਾਨੂੰ ਪਤਾ ਮੈਂ ਤੁਹਾਡਾ ਫੈਨ ਕਦੋਂ ਹੈ? ਕਦੋਂ? ਜਦੋਂ ਵਿਹਾੜੀ ਸ਼ੋਅ ਤੇ ਗਏ ਆ, ਤੁਹਾਨੂੰ ਉੱਥੇ ਬੜੀ ਮਾਰ ਪਈ। ਤੂੰ ਤੈਨੂੰ ਕਿਹਨੇ ਦੱਸਿਆ? ਮੈਂ ਧੱਇਆ ਕਰ ਲਿਆ, ਮੈਂ ਕਿਹਾ ਸ਼ਾਗਿਰਦੀ ਇਹਨਾਂ ਦਾ ਹੋਣਾ, ਉਸਤਾਦ ਹੋਣਾ ਤੋਂ ਇਲਾਵਾ ਤੁਹਾਡੀ ਮਾਰ ਤੋਂ ਮੁਤਾਸਰ ਹੋ ਗਿਆ। ਜਦੋਂ ਬਾਬੇ ਹੋਣੀ ਪੈਸੇ ਦੇਣਾ ਸੀ ਉੱਠੇ, ਉਹਨਾਂ ਦੀਆਂ ਜ਼ੁਲਫਾਂ ਹੀ ਤੁਹਾਡੀ ਗਿਟਾਰ ਫਸੀ ਹੈ, ਅਤੇ ਗਿਟਾਰ ਤੁਸੀਂ ਸਿੱਧੀ ਕੀਤੀ ਆ। ਬਾਬੇ ਹੋਣੀ ਉੱਠਦੇ ਕਦੀ ਇੱਧਰ ਕਦੀ ਇੱਧਰ, ਅਤੇ ਮੁਰੀਦਾਂ ਨੇ ਤੁਹਾਨੂੰ ਵਾਹ ਵਾਹ ਪੇਂਜਾ ਲਾਇਆ। ਮੈਂ ਕਿਹਾ ਮੈਂ ਸ਼ਾਗਿਰਦੀ ਹੋ, ਮੈਂ ਇਸ ਤੋਂ ਇਲਾਵਾ ਕੰਮ ਹੀ ਨਹੀਂ ਸਿੱਖਣਾ। ਨਾ ਪੁੱਤਰ ਕੁਛ ਨਹੀਂ ਹੁੰਦਾ, ਇਹ ਭੇਦ ਕੋਲ ਨਾ ਦਿੰਦੇ, ਨਾ ਭੇਦ ਨਹੀਂ ਸਿੱਖਣਾ। ਤੁਹਾਨੂੰ ਤਾਂ ਦੋ ਦਫ਼ਾ ਉਸਤਾਦ ਜੀ ਮਾਰ ਪਈ। ਉਹ ਨਹੀਂ, ਤੁਹਾਨੂੰ ਵੀ ਤੁਹਾਨੂੰ ਕਿਹਨੇ ਕਿਹਾ ਤਾਂ ਦੋ ਦਫ਼ਾ ਇੱਕੋ ਵਾਰੀ ਪਈ। ਯਾਦ ਕਰੋ ਉਸਤਾਦ ਜੀ, ਦੋ ਦਫ਼ਾ ਮਾਰ ਪਈ। ਉਹ ਨਹੀਂ, ਉਹ ਜਦੋਂ ਤੁਸੀਂ ਬਾਬੇ ਹੋਣਾ ਨੂੰ ਕਿਹਾ ਸੀ ਕਿ ਬਾਬੇ ਮੈਨੂੰ ਇਹਨਾਂ ਕੋਲ ਬਚਾਓ, ਤੇ ਬਾਬੇ ਹੋਣਾ ਨੇ ਕਿਹਾ ਚੰਗਾ ਕਰਦੇ ਤੇਰੇ ਨਾਲ ਹੋਣੀ ਇੰਜ ਚਾਹੀਦੀ ਹੈ, ਤੇ ਉਹ ਤੁਸੀਂ ਬਾਬੇ ਹੋਣਾ ਨੂੰ ਕਿਹਾ ਕਿ ਬਾਬਾ ਜੀ ਤੁਹਾਡੇ ਅੰਗਰੇ ਜਿਹੜੇ ਪੀਰ ਹੈ ਨਾ, ਉਹ ਚਦਰਾਂ ਦੇ ਥੱਲੇ ਸੋਹਣੇ ਲੱਗਦੇ ਨੇ, ਬਾਹਰ ਨਹੀਂ ਸੋਹਣੇ ਲੱਗਦੇ। ਉਹਨਾਂ ਨੇ ਮੁਰੀਦਾਂ ਨੂੰ ਕਿਹਾ ਦਬਲ ਘੁੱਟੋ ਹੈ। ਗਿਟਾਰ ਸਿੱਖਣ ਆਇਆ ਕਿ ਮੇਰੇ ਭੇਦ ਖੋਲਣ ਆਇਆ? ਕੀ ਦਿਮਾਗ ਖਰਾਬ ਫਿਰ ਗਿਆ ਤੇਰਾ? ਚੱਲੋ ਨਿਕਲ ਤੂੰ ਚੱਲ। ਨਹੀਂ ਉਸਤਾਦ ਜੀ, ਮੈਂ ਤੇ ਉਦੋਂ ਕਸਮ ਖਾ ਲਈ, ਤੁਹਾਨੂੰ ਮਾਰ ਜਿੱਡੀ ਸੋਹਣੀ ਉੱਥੋਂ ਪਈ ਹੈ, ਮੈਂ ਕਿਹਾ ਮੈਂ ਸ਼ਾਗਿਰਦੀ ਇਹਨਾਂ ਦਾ, ਚੰਗਾ ਹੀ ਕੋਈ ਇੱਕੋ ਗੱਲ ਕਰੀ ਜਾਂਦਾ। ਮੇਰੇ ਪੁੱਤਰ ਭੇਦ ਨਹੀਂ ਖੋਲੀ ਦੇ ਉਸਤਾਦਾਂ ਦੇ, ਉਸਤਾਦਾਂ ਦੇ ਭੇਦ ਨਹੀਂ ਖੋਲੀ ਦੇ, ਕੁਝ ਨਤੀ ਵੀ ਹੋ ਜਾਈਦਾ ਕਿਸੇ ਵੇਲੇ। ਉਸਤਾਦ ਜੀ ਯਾਦ, ਮੈਂ ਤੁਹਾਨੂੰ ਕਿਹੜੀ ਕਿਹੜੀ ਗੱਲ ਦੱਸਾਂ? ਜਦੋਂ ਅਸੀਂ ਟੋਬੇ ਗਏ ਫੰਕਸ਼ਨ ਦੇ ਉੱਤੇ,
ਬੜਾ ਪੈਸਾ ਉੱਥੇ ਦਿੱਤਾ ਜੀ ਬੜਾ ਪੈਸਾ ਉਹ ਜਦੋਂ ਪੈਸੇ ਭਾਈ ਨੇ ਇੰਜ ਕਰਕੇ ਕਾਫੀ ਸੁੱਟੀ ਤੁਹਾਡੇ ਸਿਰ ਦੇ ਉੱਤੇ ਪੈਸੇ ਡਿੱਗੇ ਨੇ ਬੱਚੇ ਸਾਰੇ ਤੁਹਾਡੇ ਉੱਤੇ ਆ ਪਏ ਨੇ ਉਹ ਤੁਹਾਡਾ ਮਣਗਾ ਟੁੱਟ ਗਿਆ ਉੱਥੋਂ ਮੈਂ ਕਿਹਾ ਮੈਂ ਗਿਟਾਰ ਹੀ ਇਹਨਾਂ ਕੋਲ ਸਿੱਖਣੀ ਮੈਂ ਗਿਟਾਰ ਨਹੀਂ ਕਿਸੇ ਕੋਲ ਉੱਥੇ ਬੜਾ ਪਾਣਾ ਸਬੂਤਾ ਨਾ ਉਸਤਾਦ ਨੂੰ ਜਾਣਦੇ ਘਰ ਮੈਂ ਤੇ ਧਈਆ ਕੀਤਾ ਸੀ ਕਿ ਗਿਟਾਰ ਹੀ ਤੁਹਾਡੇ ਕੋਲ ਸਿੱਖਣਾ ਯਾਦ ਹੈ ਨਾ ਜਦੋਂ ਤੁਹਾਡਾ ਉੱਥੇ ਮਣਗਾ ਟੁੱਟਾ ਹੈ ਇੰਜ ਕਰਕੇ ਇਹ ਚੀਜ਼ ਜਦੋਂ ਤੁਸੀਂ ਬਗਲ ਦੇ ਅਟੈਚ ਕਰਕੇ ਲਿੱਤੀ ਤੇ ਇੰਨਾ ਹੀ ਕਰਕੇ ਤੁਸੀਂ ਗਏ ਹੋ ਮੈਂ ਧਈਆ ਕਰ ਲਿਆ ਮੈਂ ਕਿਹਾ ਗਿਟਾਰ ਹੀ ਇਹਨਾਂ ਕੋਲ ਸਿੱਖਣੀ ਹੈ ਜਿਸ ਤਰ੍ਹਾਂ ਦਾ ਤੁਰੇ ਨੇ ਮੈਨੂੰ ਕੋਈ ਜਚਿਆ ਹੀ ਨਹੀਂ ਉਹ ਕੀ ਹੋਇਆ ਤੁਹਾਨੂੰ ਤੂੰ ਗਿਟਾਰ ਸਿੱਖਣਾ ਹੈ ਕਿ ਭੇਤ ਖੋਲਣ ਚੱਲ ਨਿਕਲਿਆ ਤੂੰ ਚੱਲ ਉਸਤਾਦ ਜੀ ਮੈਂ ਦੱਸ ਨਹੀਂ ਨਿਕਲਿਆ ਤੂੰ ਚੱਲ ਮੈਂ ਯਾਰ ਮੈਂ ਬੱਚਿਆਂ ਸੀ ਰਿਜ਼ਕ ਕਮਾਉਣਾ ਹੈ ਆਪਣਾ ਕੋ ਮੈਨੂੰ ਗਿਟਾਰ ਤੂੰ ਗਿਟਾਰ ਸਿੱਖ ਤੂੰ ਤੇ ਮੇਰੇ ਭੇਤ ਖੋਲਣ ਆ ਕੇ ਸਾਰੀ ਦੁਨੀਆ ਦੱਸਣ ਆ ਰਹੀ ਹੈ ਯਾਦ ਹੈ ਜਦੋਂ ਅਸੀਂ ਬਾਗ ਦੇ ਵਿੱਚ ਗੈਟ ਟੂਗੈਦਰ ਕਰ ਰਹੇ ਸੀ ਬਹੁਤ ਆਲਾ ਹੀ ਤੇ ਤੁਸੀਂ ਐਂ ਕਰਕੇ ਲੱਤ ਖੋਲ ਕੇ ਤੇ ਤੁਸੀਂ ਗਿਟਾਰ ਵਜਾ ਰਹੇ ਸੀ ਪਬਲਿਕ ਧਮਾਲ ਪਾਉਂਦੀ ਪਾਉਂਦੀ ਉੱਤੇ ਆ ਗਈ ਸੋਰੀ ਧਮਾਲ ਤੁਹਾਡੀ ਲੱਤ ਤੇ ਪਾਤੀ ਤੁਹਾਡੀ ਲੱਤ ਟੁੱਟ ਗਈ ਉਹ ਚੱਲ ਕੰਮ ਕਰ ਜਾ ਕੇ ਕੀ ਹੋ ਗਿਆ ਤੁਹਾਨੂੰ ਭੇਤ ਐਸੇ ਗਿਟਾਰ ਦੀ ਵਿਸਾਖੀ ਬਣਾ ਕੇ ਜਦੋਂ ਤੁਸੀਂ ਐਂ ਕਰਕੇ ਨਿਕਲੇ ਹੋ ਮੈਂ ਕਿਹਾ ਮੈਂ ਗਿਟਾਰ ਹੀ ਹੈ ਨਾ ਤੁਸੀਂ ਫਿਰ ਕਿੱਥੇ ਤੋਂ ਮੈਨੂੰ ਸੁਣਤਾ ਰਹਿੰਦੇ ਕਿਉਂ ਮੇਰੀ ਜਾਨ ਦਾ ਦੁਸ਼ਮਣ ਮਾਰ ਗਿਆ ਕਿਉਂ ਨੂੰ ਮੈਨੂੰ ਕਤਲ ਕਰਵਾਉਣਾ ਚਾਹੁੰਦਾ ਤੂੰ ਉਸਤਾਦ ਜੀ ਮੈਂ ਤੇ ਤੁਹਾਡਾ ਨੌਕਰ ਉਹ ਯਾਦ ਹੈ ਜਦੋਂ ਅਸੀਂ ਛੱਤ ਤੇ ਸ਼ੋਅ ਕਰ ਰਹੇ ਸੀ ਹਾਂ ਉੱਥੇ ਚੀਲਾ ਪੈ ਰਹੀਆਂ ਸੀ ਮੈਨੂੰ ਨਹੀਂ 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 ਗੁੱਡਾ ਟੁੱਟ ਕੇ ਆਇਆ ਅੱਛਾ ਤੇ ਤੁਸੀਂ ਸਾਰਾ ਸ਼ੋਅ ਛੱਡ ਕੇ ਤੇ ਇਹ ਗਿਟਾਰ ਨਾਲ ਤੁਸੀਂ ਡੋਰ ਲੁੱਟੀ ਗਏ ਇੰਝ ਕਰਕੇ ਪਤੰਗ ਚ ਮਿਲੀ ਹੈ ਤੁਸੀਂ ਗਿਟਾਰ ਦੇ ਨਾਲ ਤੇ ਉੱਤੋਂ ਪੁਲਿਸ ਆ ਗਈ ਉਹਨਾਂ ਨੇ ਦੇਖਿਆ ਪਤੰਗ ਲੁੱਟ ਰਿਹਾ ਤੇ ਤੁਹਾਡੇ ਲੱਕ ਦੇ ਜਦੋਂ ਉਹਨਾਂ ਨੇ ਜ਼ੋਰ ਦੀ ਡੰਡੇ ਮਾਰੇ ਤੁਹਾਡੀ ਕਮਰ ਦੀ ਹੱਡੀ ਟੁੱਟੀ ਹੈ ਤੇ ਤੁਹਾਨੂੰ ਜਦੋਂ ਥੱਲੇ ਲਿਆਏ ਨੇ ਗਿਟਾਰ ਤੁਹਾਡੇ ਨਾਲ ਸੀ ਮੈਂ ਅੱਗੇ ਮੈਂ ਸਿੱਖਣਾ ਹੀ ਹੈ ਨਾ ਮੇਰੇ ਹੱਥ ਬੰਨੇ ਜਾਣਦੇ ਤੂੰ ਕੀ ਮੇਰੇ ਵੈਰ ਪੈ ਗਏ ਮੈਂ ਸਬੂਤਾ ਘਰ ਜਾ ਲੈਣ ਦੇ ਜੀ ਮੈਂ ਤੇ ਤੁਹਾਡੇ ਵਾਕਿਆ ਉਹ ਤੂੰ ਮੈਨੂੰ ਮਰਵਾ ਕੇ ਛੱਡੇਂਗਾ ਤੂੰ ਮੈਨੂੰ ਉਸਰਾ ਨਹੀਂ ਛੱਡਣਾ ਮੈਨੂੰ ਪਤਾ ਹੈ ਜੀ ਗੱਲ ਉਹ ਯਾਦ ਹੈ ਜੀ ਮੈਨੂੰ ਕੁਝ ਵੀ ਨਹੀਂ ਯਾਦ ਮੈਨੂੰ ਕੁਝ ਵੀ ਨਹੀਂ ਯਾਦ ਉਹ ਹੁਣ ਕੀ ਹੋ ਗਿਆ ਕੀ ਯਾਦ ਆ ਗਿਆ ਹੁਣ ਉਹ ਵਾਕਿਆ ਯਾਦ ਹੈ ਉਸਤਾਦ ਜੀ ਕਿਹੜਾ ਉਹ ਜਦੋਂ ਮੋਟਰਸਾਈਕਲ ਤੇ ਤੁਸੀਂ ਜਾ ਰਹੇ ਸੀ ਅੱਛਾ ਤੁਹਾਡੇ ਅੱਗੇ ਇੱਕ ਬੰਦਾ ਜਾ ਰਿਹਾ ਸੀ ਅੱਛਾ ਉਹਨੇ ਸਦਕਾ ਵਾਰ ਕੇ ਸੁੱਟਿਆ ਕੋਸ਼ਿਸ਼ ਦਾ ਤੇ ਤੁਸੀਂ ਗਿਟਾਰ ਸਿੱਧੀ ਕੀਤੀ ਹੈ ਤੇ ਉਹਨਾਂ ਟੰਗ ਲਿਆ ਤੇ ਉੱਤੋਂ ਚੀਲਾ ਆ ਗਿਆ ਉਹ ਤੇ ਅਰਤਗੁਲ ਲੰਗਰ ਨਾ ਤੁਸੀਂ ਗਿਟਾਰ ਨਾਲ ਚੀਲਾਂ ਦੁਲਾਈਆਂ ਉਹ ਕੀ ਤੂੰ ਮੇਰੇ ਕੀ ਵੈਰ ਪੈ ਗਏ ਮੋਟਰਸਾਈਕਲ ਤੁਹਾਡੀ ਰੱਖੀ ਜੀ ਵੱਜੀ ਉਹ ਕੀ ਮੇਰੇ ਵੈਰ ਪੈ ਗਏ ਤੂੰ ਇਹ ਫੜ ਭਾਈ ਇਹ ਫੜ ਗਿਟਾਰ ਲੈ ਕੇ ਤੇ ਨਿਕਲ ਆ ਜੀ ਮੈਂ ਐਨ ਲੈ ਕੇ ਨਿਕਲ ਜਿੱਥੋਂ ਮਰਜ਼ੀ ਸੀ ਜਾ ਲੈ ਜਾ ਮੇਰੀ ਗੱਲ ਸੁਣ ਮੈਂ ਨਹੀਂ ਜਾ ਲੈ ਜਾ ਹੁਣ ਮੈਂ ਤੇ ਜੀ ਵਾਕਿਆ ਸੁਣਾ ਰਹੀ ਸਾਡੀ ਇੱਕ ਮੈਨੂੰ ਸਬਕ ਸੁਣ ਮੇਰੇ ਛੋਟੇ ਸਬਕ ਲੈ ਆਰਾਮ ਨਾਲ ਬੈਠ ਗਏ ਛੋਟੇ ਛੋਟੇ ਬੱਚੇ ਨੇ ਉਹਨਾਂ ਸੇ ਰਿਜ਼ਕ ਕਮਾਉਣਾ ਹੈ ਮੈਂ ਸਿੱਖਾਂਗਾ ਤੇ ਕੁਝ ਕਮਾਵਾਂਗਾ ਉਹ ਬੇਟਾ ਤੂੰ ਸਿੱਖ ਤੂੰ ਤੇ ਮੇਰੇ ਪੋਲ ਖੋਲਣ ਆ ਗਿਆ ਸਾਰੀ ਦੁਨੀਆ ਦੇ ਕਦੋਂ ਕਿਹੜਾ ਪੈੜਾ ਦਿਨ ਸੀ ਪੈੜੀ ਘੜੀ ਸੀ ਉਹ ਮੈਂ ਤਈਆ ਕਰ ਲਿਆ ਗਿਟਾਰ ਸਿੱਖਣੀ ਹੈ ਤੇ ਤੁਹਾਡੇ ਕੋਲ ਸਿੱਖਣਾ ਇਹ ਦੁਨੀਆ 'ਚ ਹੋਰ ਵੀ ਇੰਨੇ ਵੇਲੇ ਫਿਰਦੇ ਤੂੰ ਮੈਨੂੰ ਕਿਉਂ ਫੜ ਲਿਆ ਜਿਹੜੇ ਮੋਜ ਦੇ ਤੁਹਾਡੇ ਨਾਲ ਹੋਏ ਕਿਸੇ ਨਾਲ ਨਹੀਂ ਹੋਏ ਮੈਂ ਫੈਨ ਹਾਂ ਤੁਹਾਡਾ ਅੱਛਾ ਕੋਈ ਨਵਾਂ ਮਨ ਲੱਗਦਾ ਕੋਈ ਨਵਾਂ ਦਾਦਾ ਮੋਜ ਆ ਗਿਆ ਜ਼ਿਹਨ 'ਚ ਹੁਣ ਕੀ ਯਾਦ ਆ ਗਿਆ ਸਾਜੀ ਯਾਦ ਜਦੋਂ ਤੁਸੀਂ ਮੋਟਰਸਾਈਕਲ ਦੇ ਐਂਗਲ ਤੇ ਜਾ ਰਹੇ ਹਾਂ ਅੱਗੇ ਤੂੜੀ ਵਾਲਾ ਟਰੱਕ ਜਾ ਰਿਹਾ ਸੀ ਭਰਿਆ ਸੀ ਹਲਕੀ ਹਲਕੀ ਬਾਰਿਸ਼ ਸ਼ੁਰੂ ਟਰੱਕ ਅੱਗੇ ਤੁਸੀਂ ਪਿੱਛੇ ਜਦੋਂ ਟਰੱਕ ਵੱਜਿਆ ਨਾ ਜਾ ਕੇ ਅੰਡਰਪਾਸ 'ਚ ਬਾਰਿਸ਼ ਤੇਜ਼ ਹੋ ਗਈ ਸੀ ਸਾਰੀ ਤੂੜੀ ਤੁਹਾਡੇ ਉੱਤੇ ਆ ਗਈ ਅਤੇ ਮੈਂ ਕਲਮਾ ਪੜ ਲਿਆ ਮੈਂ ਅੱਗੇ ਉਸਤਾਦ ਹੋਣ ਗਏ ਮੈਂ ਸਮਝਿਆ ਉਸਤਾਦ ਹੋਣੀ ਦਫਨ ਹੋ ਗਏ ਲੇਕਿਨ ਇੰਜ ਕਰਕੇ ਤੁਸੀਂ ਗਿਟਾਰ ਤੂੜੀ 'ਚੋਂ ਕੱਢੀ ਹੈ ਅਤੇ ਮੈਂ ਤਈਆ ਕਰ ਲਿਆ ਮੈਂ ਕਿਹਾ ਗਿਟਾਰ ਹੀ ਹੈ ਨਾ ਕੋਈ ਸਿੱਖਣੀ ਮੇਰੇ ਉਸਤਾਦ ਤੋਂ ਵੱਡਾ ਗਿਟਾਰ ਸੀ ਕੋਈ ਨਹੀਂ ਉਹ ਤੇਰਾ ਬੇਟੇ ਨੂੰ ਲੱਕ ਦੀ ਲਾਹਨਤ ਹੈ ਤੇਰੀ ਇੱਕ ਗਿਟਾਰ ਸਿੱਖਣਾ ਹੈ ਕਿ ਚੱਲ ਨਿਕਲ ਹੈ ਤੂੰ ਚੱਲ ਨਿਕਲ ਜਾ ਹੁਣ ਮੈਂ ਪਾਰਾ ਚੜ੍ਹ ਗਿਆ ਮੇਰਾ ਹਾਈ ਹੋ ਗਿਆ ਚਲੇ ਗਿਆ ਤੂੰ ਆ ਗਿਆ ਹੁਣ ਘਰ ਜਾ ਕੇ ਸੁਣਾ ਚੱਲ ਚੱਲ ਜਾ ਪਿੱਛੇ ਜਾ ਕੇ ਗਿਟਾਰ ਸਿੱਖਾਂਗਾ ਤੇ ਕੁਝ ਬਣਨਾ ਹੈ ਤੁਹਾਡੀ ਮਿਹਰਬਾਨੀ ਮੈਨੂੰ ਗਿਟਾਰ ਨਿਕਲ ਜਾ ਮੈਂ ਕਹਿ ਰਿਹਾ ਨਿਕਲ ਜਾ ਸਵਾਜੀ ਹੁਣ ਕੀ ਯਾਦ ਆ ਗਿਆ ਮੈਂ ਤੁਹਾਡੇ ਅੰਦਰੋਂ ਸਵਾਦ ਲੱਭਣਾ ਹੀ ਨਹੀਂ ਕਿਤੇ ਐਡੇ ਦਰਦ ਦੇ ਦਿਲ ਆ ਉਹ ਸ਼ੋ ਯਾਦ ਨਾ ਤੁਹਾਨੂੰ ਕਿਹੜਾ ਜਦੋਂ ਤੁਸੀਂ ਐਂ ਕਰਕੇ ਗਿਟਾਰ ਕੱਢੀ ਹੈ ਤੇ ਐਂ ਕਰਕੇ ਅੱਜ ਫੜੀ ਸੀ ਤੇ ਉੱਧਰੋਂ ਇੱਕ ਐਂ ਕਰਕੇ ਮਾਈ ਆਈ ਹੈ ਉਹਨੇ ਗਿੱਲੇ ਕੱਪੜੇ ਗਿਟਾਰ ਤੇ ਪਾ ਦਿੱਤੇ ਉਹਨੇ ਕਿਹਾ ਪੁੱਤ ਸੁੱਕਣਗੇ ਤੇ ਮੈਂ ਦੇ ਦੀ ਤੇ ਤੁਸੀਂ ਸਾਰੀ ਦਿਹਾੜੀ ਗਿਟਾਰ ਫੜ ਕੇ ਖਲੋਤੇ ਹੋ ਮੈਂ ਕਰ ਲਿਆ ਮੈਂ ਸ਼ਿਗਰਦ ਹੋਣਾ
ਮੈਂ ਗਿਟਾਰ ਸਿੱਖਦਾ।